ਵੱਡੀ ਆਈ ਐ ਛੋਡੇ ਵਰਗੇ ਨਾ ਮੈਂ ਇੰਗਲ ਕਰਦੀ ਹੁੰਨੀ ਆ ਹਾਂਜੀ ਮੈਂ ਮਾਰ ਤਾਂ ਨਹੀਂ ਵੈਗਾ ਕਰੇ ਆ ਕੇ ਕੁੱਝ ਚੰਗਾ ਸੁਪਾਲ ਮੈਂ ਚੱਲੇ ਡਿਊਟੀ ਠੀਕ ਹੈ ਜੀ ਮੇਰੀ ਗੱਲ ਸੁਣੋ ਹੂੰ ਰਾਜੂ ਦੁੱਧ ਨਹੀਂ ਪਾਉਂਦਾ ਜਿਹੜਾ ਪਹਿਲਾਂ ਆਪਣੇ ਦੁੱਧ ਹੀ ਹਾਂ ਉਹ 1500 ਰੁਪਏ ਲੈ ਗਿਆ ਤੇ ਬੇਬੇ ਤੋਂ ਫੜ ਕੇ ਅੱਛਾ ਹਾਂ ਅਕੇ ਮੈਨੂੰ ਲੋੜ ਹੈ ਉਹ ਤਾਂ ਮੈਂ ਜੀਤੇ ਦੀ ਮਾਂ ਨੂੰ ਸਨੇਹਾ ਲਾਇਆ ਤੀ ਵੀ ਉਹਨੂੰ ਸਨੇਹਾ ਲਾਈ ਜਾ ਕੇ ਮੇਰੇ ਨੂੰ ਪੈਸੇ ਦੇ ਕੇ ਆਹ ਹਲਦਾਰਾਂ ਦੇ हां फिर जदों हुण अपने हटी गया हो ओदा हक बणदा पैसे देण दा ता 4 दिन हो गए स्नेहा लाए नूं हजे तक नहीं आया अच्छा बेबे तो पैसे कदों लै गया हो मैनूं तां आप नहीं पता मैनूं तां बाद च दस्से बेबे ने कहिंदी मैं तो 1500 रुपया लै गया फड़ के अच्छा की हो गया 1500 रुपये दी गल करदी आं बेबे आपा लैणा जिहड़ा तों राजू लै गए तेतों अच्छा कोई गल नहीं दे जूगा पुत्त की दे जूगा बेबे हफ्ता हो गया अपने हटे नूं दबण नूं फिरदा तां ना ना पुत दबण नूं तां कानूं फिरदा है ऐ किवें दब जूगा पैसे ऐ होलदार दे पैसे दब जू कोई असीं पुलिस वाले तां लोकां दीआं जेबां चों पैसे कढा लैंदे आ कोई नहीं दब सकदा साडे पैसे कोई गल नहीं आ जाणगे पैसे उह तां आ ही जाणगे उहनूं कहिड़ा पता नहीं अपने पैसे दब के की बणू उहदा सही गल है साले नूं चका के मैं चौंकी ले जूं पैसे किवें दब जूगा उह तां कहूगा मैथों होर लै लो नहीं पुत दे जूगा 1500 रुपया लेके नहीं भजदा उहनूं पता है भी मेरा दुध तो हटाता हूँ वो तो उदे सुखपाल गल पैगी आखे दुध पतला वाला है पानी पा के दे जाना सानू हाँ फिर मैं कहना झूठ बोला ती दुध है ही पतला ती नहीं तो दिन दे क्या था बन दिन ती किसी काम दी पता नहीं भाई मैंने तो कोई फर्क लग्या नहीं तैनू कौन लगता फर्क चल कोई गल नहीं बेबे दे जूगा पैसे नहीं तो फिर मैनू जाना पऊ ओ जो शेर की खल पा के गया ना बार च साले दे सांह चुक जाणगे उई कोई गल नहीं जसे किते जाण दी लोड़ नहीं पुत आप ही दे जूगा वो पैसे वह ईमानदार बंदा है चल ठीक है हाँ, जानना मैं दे जू एक दे ठीक है ठीक है फल फ्रूट ले आयो कीर्ति वास्ते आंदे हुणे सुखफल फरसा दी वालियां खराब हो पईआं ने पुत दो दिन हो गए पोचा नहीं लग्या होर बेबे मैं तो कम वाली ते गुस्सा चढ़ी जांदा दो दिन हो गए आईओ नहीं हैगी आखे मैं तो बुखार चढ़ गया ड्रामे करदी आ उए ड्रामे तो कानू करदी आ पुत बुखार तो उहनूं चढ़िया बेचारी नूं मैं तो तैनूं ऐ कहिंदी सी पुत तू ही ला दिंदी पोचा मैनूं लगदा मेरे तां ढूही दुखण लग जांदी आ जदों आ गई बुखार उतर गया आपे आ के ला दूगी चल ठीक है पुत फिर कौन है भाई मैं तो कहला गा बेबे बिजली वाला मैं तो फोन आया सीगा जी बाई जी दा हौलदार साहब दा हाँ आ जा भाई मैं ही कहा थी इन्हां नूं बेबे अपने स्टोर आना तो पखा खराब हो रहा है नाले सुच्चा खराब हो रही ने नाले निके मोटे काम होर भी ने कराने ने इधर बाई तो अच्छा अच्छा हाँ जी दसो भैन जी की काम आ जाओ भी इधर आ जाओ इधर समार दो सारा समान होर बेबे बन पखा जा खराब हो रहा ना जो माड़ी चीज चकन जाने कोई लाना पैदा है रुत जी बदल गई ना हूँ गर्मी आ गई बस मारी जाता भाई सारा कुछ दस ही मैं हाँ मैं भी देखा सी पुत पखा चलिया नहीं स्टोर वाला चल लोट है सूत कर जूगा होर लो जी भैन जी सारा कुछ ठीक ठाक है हूँ चेक कर लो ठीक है भी बस कोई गल नहीं भी चेक ही है चेक तो करी है हूँ हाँ जी हूँ तो चेक कर ठीक है सब कुछ कोई गल नहीं मेरे ठीक है बस कोई गल नहीं भैन जी 300 रुपये बन गया सी अपना ओना नाल हिसाब कर ले भाई आपे 300 रुपया कदा बन गया नाले सुच्ची खराब ते मड़ गई है भैन जी सुच्चा छड़ियां हुईयां सी पंज मैं आपदे कोलों पंज ने नवीआं नाले पखे दा सेल सड़िया होया सी ओह पाया आपदे कोलों नाले तां जी दूजे कमरे दा साकट पायागा तुसीं आप ही तां कहिंदे सी वी समान वधिया पा दे आपदे कोलों वधिया कंपनी दा मैं पाता जी मैं तां आपदे कोलों समान वधिया पायागा जायज पैसे मंगे ने जी आहो मंगिया तूं जायज ठगी महकमा चलाया है तुसी आपे दे आउणगे है दुकान ते भैन जी भाई जी दा किथे टाइम लगदा तुसी दे दंदे ना तू कमाल करी जांदे भाई जद मैं तैनूं कहता आपे पैसे फड़ाए आउणगे है तेरे दिमाग च कोई गल नहीं बणदी चलो ठीक है जी लै मैनूं तां इहदी नहीं समझ आउंदी
चल कोई ना तू दे दें दी पैसे पुत जस्से का कितों टाइम लगता देन का गरीब बंदा चल लै जाता बेचारा बेबे रहन दे तू तैनू नहीं पता इन्हों लोगों का इन्हों बाला सिर नहीं चढ़ाना चाहिए अपा कोई दो तीन सौ रुपये दबन लगे हाँ बकवास मारता तू कमाल हो गई यार इन्होंने लोगों की जे तेरे घर हौलदार लगे ना मतलब ये थोड़ी आ भी लोगों के पैसे ना दो सौ रुपये पिछले महीने वाला खड़ा गा हजे गया तो है नहीं दुकान पर पहला वाले देख ही नहीं आया जे बोल दें तो आपकी हौलदारी घुटन लग जाए कर लो इन्हें बिजली वाला काम कर गया थी सारा हाँ हाँ कर गया थी 300 रुपये बना लिया मैं कहा आपे फड़ाए आणगे भाई दुकान ते चल फड़ा देंदी पर मैं बेड़े च बैठी थी मैं कहा 300 पिछे केड़ा अंदर जावे हुण फड़ा दांगे कोई ना 300 पिछे केड़ा भज्जे जांदे आपां किते पिंड छड्ड के जांदे चल कोई ना सचो पैसे दे गया दुद्धी नाले दे गया थी परसों कन्ने मेरे मामू आर होगी थी आया नहीं गया मेतों अच्छा अच्छा हाँ मैं तो खरिया खरिया सुनाइया फिर जो मैं तेन स्नेहा लाया थी तेरा हक नहीं बनता थी बाई जी ने फोन करन दा भी बाई जी कोई ना एक दो दिन तक मैं दे के जाऊंगा हौली हौली पैसे कोई गल नहीं चलो दे गया साला वधिया हो गया एक होर मेरे को केस आया यार वधिया उचो वधिया पैसे बन जाएंगे अपन अच्छा हाँ लड़ाई हुई है मुंडिया की सट्टा बजिया दोनों तरह के बयान लैन जाना पेगा लुधियाने कल इतने मैं गया थी इतने बयान देने के काबिल है नहीं थी हूँ लुधियाने जाना पेगा उधरों दूजी पार्टी दी सिफारशां आई जांदियां ने 307 दा परचा बनदा इरादा कतल दा घट्टो घट्ट 2 साल जमानत नहीं होनी सालियां दी 10 जणां दे नाम पाउणे ने विच एक दो कढ़ने आ विचों कढ देंगे पैसे लेके हुण जेबां भरन दा वधिया मौका है चल वधिया है मैं तां वालियां भी करवाउणियां 2 तोलियां दीआं पहलां वालियां नहीं पाउंदी उधर रवाज वग गया तोले दीआं ने तां हल्कियां जी ने चल कोई ना बना ली जिहड़ा कुछ बनाउणा बना ली ਤੁਹਾਡੇ ਵਾਸਤੇ ਕਮਾਉਣਾ ਮੈਂ ਜਵਾਕਾਂ ਵਾਸਤੇ ਤੇਰੇ ਵਾਸਤੇ ਬੇਬੇ ਵਾਸਤੇ ਹਾਂ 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 ਉਹ ਤੁਹਾਨੂੰ ਪਤਾ ਹੀ ਹੈ ਇਹੀ ਰੌਲਾ ਰਹਿੰਦਾ ਵੀ ਜੱਸੇ ਰੌਲਦਾਰ ਨਗ ਤੇ ਅੜ ਜੀਏ ਬਚੋ ਇਹ ਤੋਂ ਬਚੋ ਬੇਬੇ ਕਿਉਂ ਬੇਬੇ ਦੇ ਗਏ ਦੁੱਧੀ ਪੈਸੇ ਆਪਣੇ ਹਾਂ ਪੁੱਤਾ ਉਹ ਤਾਂ ਦੇਣੇ ਸੀ ਬੰਦੇ ਕ ਬੰਦੇ ਦਾ ਪਤਾ ਹੀ ਹੁੰਦਾ ਹੈ ਉਹ ਤਾਂ ਮੈਂ ਤੁਹਾਨੂੰ ਆਖਿਆ ਸੀ ਵੀ ਦੇ ਹੀ ਜਾਊਗਾ ਨਾਲੇ ਉਹ ਤਾਂ ਆਪਣੇ ਨਾਲ ਜੱਸੇ ਦੁੱਧ 'ਚ ਬੇਈਮਾਨੀ ਨਹੀਂ ਕਰਦਾ ਸੀ ਪੁੱਤ ਨਾਲੇ ਲੋਕਾਂ ਨਾਲੋਂ ਰੇਟ ਘੱਟ ਲਾਉਂਦਾ ਸੀ ਆਪਾਂ ਨੂੰ ਨਾਲੇ ਦੁੱਧ ਵਧੀਆ ਦਿੰਦਾ ਸੀ ਉਹ ਤਾਂ ਸੁਖਪਾਲ ਦੇ ਮਨ 'ਚੋਂ ਹੀ ਵਹਿਮ ਵੜ ਗਿਆ ਵਹਿਮ ਨਹੀਂ ਵੜਿਆ ਬੇਬੇ ਮੈਂ ਆਪ ਚਾਹ ਬਣਾਈ ਹੈ ਜਿਵੇਂ ਪਤਾ ਨਹੀਂ ਬਣੀ ਤੀ ਤਾਂ ਮੈਨੂੰ ਗੁੱਸਾ ਚੜਿਆ ਬਿੱਲ ਫੜਾਉਣ ਲੱਗਾ ਤਾਂ ਮਿੰਟ ਮਾਰਦਾ ਬਿੱਲ ਤਾਂ ਅਗਲੇ ਨੇ ਫੜਾਉਣਾ ਹੀ ਆ ਭਾਈ ਫਿਰ ਬੇਬੇ ਜੇ ਬਿੱਲ ਫੜਾਉਣਾ ਦੁੱਧ ਹੀ ਵਧੀਆ ਦੇਵੇ ਚੱਲ ਕੋਈ ਨਹੀਂ ਹੁਣ ਤਾਂ ਆਪਾਂ ਨਵਾਂ ਲਾ ਲਿਆ ਇਹ ਤਾਂ ਬਸ ਹੁਣ ਸੁੱਕ ਜੂਗੀ ਦੋ ਦਿਨਾਂ ਦੀ ਹਵਾ ਨਾਲ ਕੰਮ ਵਾਲੀ ਨੇ ਵੀ ਲਹੂ ਪੀ ਛੱਡਿਆ ਸਾਡੇ ਇੱਕ ਆਵਾਂ ਕੂੜਾ ਜਾ ਛੋਲੂ ਅਜੇ ਕੱਢੇ ਨੂੰ ਕਈ ਦਿਨ ਹੋ ਗਏ ਬੇਬੇ ਕੂੜਾ ਜਿਹਾ ਡੇਗਿਆ ਮੈਂ ਡੇ ਗਿਆ ਪੁੱਤ ਠੀਕ ਹੈ ਕਿਹਦਾ ਫੋਨ ਸੀ ਕੁੜੇ ਬੱਬੀ ਦਾ ਹਾਂ ਮਾਂ ਬੱਬੀ ਦਾ ਸੀ ਐਂ ਪੁੱਛਦਾ ਤੀ ਕਹਿੰਦਾ ਘਰ ਦਾ ਕੰਮ ਕਿੰਨਾ ਕਰ ਗਿਆ ਮੈਂ ਕਿਹਾ ਤਾਂ ਪਿਆ ਖਾਸਾ ਅੱਛਾ ਕੰਮ ਤੇ ਹੋਊਗਾ ਤਾਂ ਹਾਂ ਕੰਮ ਤੇ ਸੀ ਚੱਲ ਵਧੀਆ ਹੋ ਗਿਆ ਰਾਣੀ ਉਧਰਲੇ ਘਰ ਤਾਂ ਆਪਾਂ ਭੀੜ ਭੜੱਕਾ ਮਸਾਂ ਕੱਟੀਦਾ ਸੀ ਇੱਥੇ ਵਧੀਆ ਖੁੱਲ੍ਹੀ ਜਗ੍ਹਾ ਬਣ ਗਈ ਚੱਲ ਜੇ ਬੱਬੀ ਸਪੇਨ ਵੱਗ ਗਿਆ ਵਧੀਆ ਪੈਸੇ ਭੇਜ ਦਿੰਦਾ ਘਰ ਬਣ ਜੂ ਆਪਣਾ ਹੋਰ ਬੇਬੇ ਦੋ ਮੰਜਿਆਂ ਦੇ ਥਾਂ ਨਾਲ ਕੀ ਬਣਦਾ ਸੀ ਉੱਥੇ ਹਾਂ ਭੀੜ ਸੀ ਬਾਲਾ ਪੀੜਾ ਸੀ ਹੋਰ ਬੇਬੇ ਮੈਂ ਦੁਕਾਨ ਤੋਂ ਮੜੇ ਲੌਂਗ ਜੇ ਨਾ ਫੜ ਲਿਆਵਾਂ ਚਾਹ ਨਹੀਂ ਵਧੀਆ ਬਣਦੀ ਹੈਗੀ ਚੱਲ ਫੜ ਲਿਆ ਪੁੱਤ ਲਿਆ ਆਉਣੀ ਆ ਮੈਂ ਫਿਰ ਹਾਂ ਹੁਣ ਲੈ ਆਉਂਗੀ ਹੋਰ ਆ ਕੇ ਬਣਾਉ ਚਾਹ ਚੰਗਾ ਚੱਲ ਆਰਾਮ ਕਰ ਲੈਣੀ ਆ ਮੈਂ ਇਤਨੇ ਹਾਏ ਆ ਕੂੜਾ ਕਿਹਨੇ ਸੁੱਟਤਾ ਬਾਹਰ ਚ ਸਾਡੇ ਤਾਂ ਅੰਦਰ ਹੀ ਬਥੇਰਾ ਗਾਹ ਪੈ ਰਿਹਾ ਮਿਸਤਰੀਆਂ ਕਰਕੇ ਬਾਹਰ ਚ ਤਾਂ ਨਾ ਗੰਦ ਪਾਓ ਸਾਡੇ ਬੇਬੇ ਆ ਕੂੜਾ ਦੇਖੀ ਪਤਾ ਨਹੀਂ ਕਿਹਨੇ ਸਿੱਟਦਾ ਇੱਥੇ ਬਾਹਰ ਚ ਅੱਛਾ ਕਿਹਨੇ ਸਿੱਟਦਾ ਕੂੜਾ ਕੀ ਪਤਾ ਆ ਪਿਆ ਲੈ ਅੰਦਰ ਹੀ ਬਥੇਰਾ ਗਾਹ ਪੈ ਰਿਹਾ ਸਾਡੇ ਤਾਂ ਕਿੱਥੇ ਜੇ ਸਿੱਟਦਾ ਕੂੜਾ ਪਹਿਲਾਂ ਆ ਪਿਆ ਬੂਹਾ ਲੈ ਬੇਬੇ ਜਮੀ ਬਾਹਰ ਤੋਂ ਸਿੱਟਦਾ ਕਿਸੇ ਨੇ
ਐਂ ਢੇਰੀ ਲਾਤੀ ਮੈਂ ਇੱਥੇ ਕੋਈ ਰਹਿੰਦੀ ਨਹੀਂ ਹੁੰਦਾ। ਹੋਰ ਲੈ ਲੋਕਾਂ ਦੀ ਬੇਬੇ ਇੰਨੀ ਸਮਝ ਆਉਂਦੀ ਵੀ ਕਿੰਨੀ ਤੇਜ਼ ਹੋ ਗਈ ਦੁਨੀਆ, ਆਪਦਾ ਬਾਹਰ ਤਾਂ ਬਾਹਰ ਹੋ ਗਿਆ, ਦੂਜੇ ਦਾ ਬਾਹਰ ਕੁਛ ਨਹੀਂ, ਕੁਛ ਮਰਜ਼ੀ ਸਿੱਟੀ ਜਾਓ ਆ ਕੇ। ਜਮੀ ਬਾਹਰ ਚਲਾਤਾ ਕੁੜੇ ਇਹ। ਹੋਰ ਮੈਂ ਤੈਨੂੰ ਕਹੀ ਤੈਨੀ ਬੇਬੇ, ਕਿਹਦਾ ਕੰਮ ਹੋ ਸਕਦਾ ਇਹ? ਅੱਜ ਤੱਕ ਤਾਂ ਕਦੇ ਹੋਇਆ ਨਹੀਂ ਪਹਿਲਾਂ। ਬੇਬੇ ਮੈਨੂੰ ਤਾਂ ਜਿਹੜੀ ਆਹ ਹੌਲਦਾਰਾਂ ਦੇ ਕੰਮ ਵਾਲੀ ਆਉਂਦੀ ਹੈ ਉਹਦਾ ਕੰਮ ਲੱਗਦਾ, ਹੋਰ ਤਾਂ ਇੱਥੇ ਕੋਈ ਸਿੱਟ ਹੀ ਨਹੀਂ ਸਕਦਾ। ਨਾ ਨਾ ਉਹ ਨਹੀਂ ਸਿੱਟਦੀ ਰਾਣੀ, ਉਹਨੂੰ ਤਾਂ ਮੈਂ ਕਈ ਵਾਰੀ ਦੇਖਿਆ, ਉਹ ਤਾਂ ਪਰੇ ਸਿੱਟ ਕੇ ਆਉਂਦੀ ਹੈ। ਫਿਰ ਹੋਰ ਕੌਣ ਹੋ ਸਕਦਾ ਬੇਬੇ? ਆਪਾਂ ਕਿਸੇ ਨੂੰ ਦੇਖਿਆ ਵੀ ਨਹੀਂ, ਦੇਖੋ ਤਾਂ ਬਿਨਾਂ ਤਾਂ ਕਹਿਣਾ ਵੀ ਔਖਾ ਹੈ। ਕੋਈ ਨਾ ਬੇਬੇ ਮੈਂ ਹੁਣ ਧਿਆਨ ਰੱਖੂ, ਮੈਨੂੰ ਫਸ ਜੇ ਕਰਾਂ ਕੋਈ ਕੂੜਾ ਸਿੱਟਦੀ ਫਿਰ ਦੇਖੀ ਗੁੱਤ ਪੱਟਦੀ ਅਗਲੀ ਦੀ। ਕੋਈ ਗੱਲ ਨਹੀਂ ਪੁੱਤ, ਜਾ ਲਿਆ ਲਾਉਂਗ ਤੂੰ, ਫਿਰ ਹੀ ਲਿਆਊ ਬੇਬੇ, ਪਹਿਲਾਂ ਇਹਨੂੰ ਕਰਾਂ ਪਰਾਂ, ਇਹਨੂੰ ਚੱਕਾਂ। ਚੱਲ ਬੌਕਰ ਲਿਆ ਫਿਰ ਅੰਦਰੋਂ। ਕਿੱਡੇ ਕੰਜਰ ਲੋਕ ਹੈ, ਮੈਨੂੰ ਤਾਂ ਇੰਨੀ ਸਮਝ ਆਉਂਦੀ। ਆਪਦੀਆਂ ਸਫਾਈਆਂ ਕਰਦੇ ਨੇ, ਦੂਜੇ ਨੇ ਬਾਹਰ ਚ ਗੰਦ ਪਾਉਂਦੇ ਨੇ। ਕੰਮ ਵਾਲੀ ਕਨੀ ਦਾ ਬੇਬੇ ਪਾਣੋ ਔਖਾ ਹੋ ਗਿਆ, ਹੁਣ ਨਵੀਂ ਬਾਲਣੀ ਪਊਗੀ। ਉਹਨਾਂ ਨੂੰ ਮੋਨੀਆ ਹੋ ਗਿਆ ਸੀ ਪੁੱਤ, ਨਾਲੇ ਸੈੱਲ ਘੱਟ ਗਏ ਸੀ, ਉਹਦਾ ਕਿਹੜਾ ਜੀ ਕਰਦਾ ਤੀ ਹਟਣ ਨੂੰ, ਨਹੀਂ ਉਹ ਕਿਉਂ ਹਟਦੀ ਵਿਚਾਰੀ। ਉਹ ਤਾਂ ਠੀਕ ਹੈ ਬੇਬੇ, ਹੁਣ ਜੇ ਛੇ ਛੇਤੀ ਲੱਭ ਜੇ ਕੰਮ ਵਾਲੀ ਤਾਂ ਚੰਗੀ ਗੱਲ ਹੈ। ਕੋਈ ਨਹੀਂ ਲੱਭ ਜੂਗੀ, ਆਪਾਂ ਭਾਲਦੇ ਫਿਰਦੇ ਹਾਂ। ਕੰਮ ਵਾਲੀ ਵੀ ਇਹਨਾਂ ਨਹੀਂ ਸਰਦਾ, ਥਿਆ ਜੂਗੀ ਕੋਈ ਨਹੀਂ। ਲੈ ਇਹ ਤਾਂ ਹੌਲਦਾਰ ਨਹੀਂ ਸੀ। ਭੈਣ ਜੀ ਮੇਰੀ ਗੱਲ ਸੁਣ। ਹਾਂ ਰਾਣੀ। ਇਹ ਕੀ ਗੱਲ ਹੋਈ ਭੈਣ ਜੀ, ਤੁਸੀਂ ਸਾਡੇ ਬਾਰ ਚ ਕੂੜਾ ਸਿੱਟ ਜਾਂਦੇ, ਸਾਡਾ ਵੀ ਘਰ ਹੈ। ਮੈਂ ਤਾਂ ਪਾਸੇ ਤੇ ਲੈ ਗਿਆ ਕੂੜਾ। ਪਾਸੇ ਕਿੱਥੇ ਸਿੱਟਿਆ, ਜਮਾ ਸਾਡੇ ਬਾਰ ਦੇ ਸਾਹਮਣੇ ਸਿੱਟਿਆ, ਬਾਹਰ ਚ ਤਾਂ ਸਿੱਟਿਆ ਪਿਆ, ਕੋਈ ਗੱਲ ਥੋੜਾ ਹੋਈ ਭੈਣੇ। ਕੀ ਹੋ ਗਿਆ? ਕੀ ਹੁਣ ਅਸੀਂ ਬੇਬੇ ਲੈ ਹੌਲਦਾਰ ਨਹੀਂ ਜੇ ਕੂੜਾ ਸਿੱਟਿਆ ਇੱਥੇ ਬਾਹਰ ਚ? ਸਾਡੇ ਕੰਮ ਵਾਲੀ ਹਟ ਗਈ ਭੈਣੇ, ਪਹਿਲੀ ਗੱਲ ਤਾਂ ਮੈਂ ਕੂੜੀ ਹੁਣ ਡੇਗਣ ਲੱਗੀ ਚਾਰ ਕੁ ਦਿਨਾਂ ਦੀ। ਲੈ ਕਮਾਲ ਹੋ ਗਈ ਭੈਣੇ। ਲੈ ਕਮਾਲ ਨੂੰ ਤਾਂ ਮੇਰੇ ਤੋਂ ਉਈ ਝੂਠਾ ਇਲਜ਼ਾਮ ਲਾਈ ਜਾਣੀ ਹੈ, ਇਹ ਕੋਈ ਗੱਲ ਹੋਈ? ਲੈ ਝੂਠਾ ਕਾਹਦਾ ਇਲਜ਼ਾਮ ਹੈ, ਮੈਂ ਤਾਂ ਭੈਣੇ ਤੈਨੂੰ ਅੱਖੀਂ ਦੇਖ ਲਿਆ ਕੂੜਾ ਸਿੱਟਦੀ ਨੂੰ। ਚੱਲ ਛੱਡ ਰਾਣੀ, ਚੱਲ ਅੰਦਰ। ਸੁਖਪਾਲ ਅੱਗੇ ਤੋਂ ਦੇਖ ਕੇ ਸਿੱਟਿਆ ਕਰ ਕੂੜਾ। ਮੈਂ ਤਾਂ ਤਾਈ ਜੀ ਦੇਖ ਕੇ ਹਿਸਾਬ ਨਾਲ ਡੇਗਦੀ ਸੀ, ਚੱਲ ਜੇ ਤੁਹਾਨੂੰ ਲੱਗਦਾ ਤੁਹਾਡੇ ਵਾਰ 'ਚ ਮੈਂ ਪਰਾਂ ਡੇਗ ਦਿਆ ਕਰੂੰਗੀ। ਬਾਕੀ ਸਾਡੀ ਤਾਂ ਕੰਮ ਵਾਲੀ ਹਟ ਗਈ, ਉਹ ਬਿਮਾਰ ਹੋ ਗਈ ਤੀ ਵਿਚਾਰੀ, ਨਹੀਂ ਮੈਨੂੰ ਕੰਮ ਕਰਨ ਦੀ ਕੀ ਲੋੜ ਹੈ, ਇਸ ਤਾਂ ਕੰਮ ਵਾਲੀ ਭਾਲਦੇ ਫਿਰਦੇ ਹਾਂ। ਚੱਲ ਕੋਈ ਨਾ ਪੁੱਤ, ਅੱਗੇ ਤੋਂ ਧਿਆਨ ਰੱਖੀ ਮਾੜਾ ਜਿਹਾ, ਆਪਾਂ ਰਲ ਮਿਲ ਕੇ ਰਹਿਣਾ ਹੁੰਦਾ, ਗਵਾਂਢ ਮੱਥੇ 'ਚ ਫਰਕ ਥੋੜ੍ਹਾ ਪਾਉਣਾ ਹੁੰਦਾ ਆਪਾਂ, ਆਹ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਆਂਢ ਗੁਆਂਢ 'ਚ ਫਰਕ ਥੋੜ੍ਹਾ ਪਾਉਣਾ ਆਪਾਂ ਨੇ। ਰਾਣੀ ਤਾਂ ਅੰਦਰੋਂ ਐਂ ਭੱਜ ਕੇ ਆਈ ਜਿਵੇਂ ਕੋਈ ਕਤਲ ਕਰਕੇ ਭੱਜੀ ਹੁੰਦੀ ਹਾਂ ਮੈਂ, ਮਾੜਾ ਮੋਟਾ ਹਿਸਾਬ ਨਾਲ ਗੱਲ ਕਰੀ ਦਿੰਦੇ ਰਾਣੀ, ਐਂ ਥੋੜ੍ਹੀ ਕਰੀਦਾ ਹੁੰਦਾ। ਮੈਂ ਤਾਂ ਤੈਨੂੰ ਕੋਈ ਗਲਤ ਨਹੀਂ ਬੋਲੀ ਭੈਣੇ, ਮੈਂ ਤਾਂ ਇਹੀ ਕਹੇ ਵੀ ਸਾਡੇ ਬਾਹਰ 'ਚ ਕੂੜਾ ਕੇ ਸਿੱਟੀ ਜਾਂਦੀ ਹੈ ਤੂੰ। ਆਹ ਸਿੱਟੀ ਜਾਂਦੀ ਹੈ ਤੇਰੇ ਬਾਹਰ 'ਚ ਕੂੜਾ। ਲੈ ਦੱਸ, ਇੱਕ ਤਾਂ ਸਾਡੇ ਬਾਹਰ 'ਚ ਕੂੜਾ ਸਿੱਟਦੇ, ਉੱਤੋਂ ਰੋਬ ਦਿਖਾਉਂਦੀ ਆ ਹੌਲਦਾਰੀ ਦਾ, ਆਕੜਦੀ ਆ ਸਮਾਂ ਦੀ। ਚੱਲ ਛੱਡ ਪੁੱਤ, ਹੁਣ ਉਹਨੂੰ ਪਤਾ ਲੱਗ ਗਿਆ ਇਦੋਂ ਬਾਅਦ ਜਮਾਂ ਨਹੀਂ ਸਿੱਟਦੀ ਹੈਗੀ ਉਹ। ਉਹ ਤਾਂ ਤੇਰੀ ਗੱਲ ਠੀਕ ਹੈ ਬੇਬੇ, ਮੈਂ ਤਾਂ ਇਹ ਤੇ ਹੈਰਾਨ ਆ ਵੀ ਇੱਕ ਤਾਂ ਆਪਣੇ ਬਾਹਰ 'ਚ ਕੂੜਾ ਸਿੱਟਦੀ ਆ, ਉੱਤੋਂ ਰੋਬ ਝਾੜਦੀ ਆ ਹੌਲਦਾਰੀ ਦਾ। ਚੱਲ ਕੋਈ ਨਾ ਪੁੱਤ, ਛੱਡ ਤੂੰ, ਪਤਾ ਤਾਂ ਹੈਗਾ ਵੀ ਲੜਾਕੀ ਆ ਇਹ। ਆ ਜਾ। ਆ ਦੇਖ ਲੈ ਬੇਬੇ, ਅੱਜ ਫਿਰ ਸਿੱਟਿਆ ਪਿਆ। ਅੱਛਾ, ਆ ਦੇਖ ਲਾ ਕੇ, ਇਹ ਨਹੀਂ ਹਟਦੀ। ਲੈ ਦੱਸ, ਇਹਨੇ ਤਾਂ ਭੋਰਾ ਅਸਰ ਨਹੀਂ ਕਰਿਆ। ਇਹ ਕੋਈ ਗੱਲ ਹੋਈ ਬੇਬੇ, ਜੇ ਇਹਦੇ ਘਰ ਵਾਲਾ ਹੌਲਦਾਰ ਲੱਗਿਆ ਵੀ ਲੋਕਾਂ ਨਾਲ ਹੀ ਧੱਕਾ ਸਾਹੀ ਕਰਨੀ, ਇਹਦੇ ਘਰ ਵਾਲੇ ਨੂੰ ਲਾਂਭਾ ਦੇਣਾ ਪਊਗਾ। ਚੱਲ ਕੋਈ ਨਾ, ਮੈਂ ਸਮਝਾਊ ਉਹਨੂੰ, ਜਦੋਂ ਕੱਲ੍ਹ ਨੂੰ ਕੂੜਾ ਸਿੱਟਣ ਆਈ ਤੂੰ ਕੁਛ ਨਾ ਬੋਲੀ, ਤੂੰ ਬਾਹਰ ਹੀ ਨਾ ਨਿਕਲੀ ਰਾਣੀ, ਮੈਂ ਸਮਝਾਊ ਉਹਨੂੰ ਪਿਆਰ ਨਾਲ। ਪਿਆਰ ਨਾਲ ਸਮਝਣ ਵਾਲੀ ਨਹੀਂ ਹੈਗੀ ਬੇਬੇ ਇਹ, ਇਹਨੂੰ ਤਾਂ ਹੌਲਦਾਰੀ ਦਾ ਘਮੰਡ ਹੈ ਵੀ ਮੇਰਾ ਕੀ ਕਰ ਲੈਣਗੇ ਇਹ। ਚੱਲ ਕੋਈ ਨਾ, ਇੱਕ ਵਾਰੀ ਮੈਨੂੰ ਸਮਝਾਉਣ ਤਾਂ ਦੇ ਦੁਬਾਰੇ। ਇਹਨੂੰ ਚੱਕਾਂ ਸਿਆਪੇ ਨੂੰ ਲਿਆ ਮੰਦਰੋਂ ਬੌਕਰ। ਸੁਖਪਾਲ ਪੁੱਤ ਮੇਰੀ ਗੱਲ ਸੁਣ। ਹਾਂ ਤਾਈ। ਮੈਂ ਤੈਨੂੰ ਕਿਹਾ ਸੀ ਪੁੱਤ ਮਾੜਾ ਜਿਹਾ ਪਰਾਂ ਸਿੱਟਦਾ ਕਰ ਕੂੜਾ। ਪਰੇ ਹੀ ਸਿੱਟਿਆ ਤਾਈ, ਮੈਂ ਤੁਹਾਡੇ ਵਰਗੇ ਥੋੜੀ ਛੱਡਦੀ ਆ, ਸਾਡੀ ਕੰਧ ਹੈ ਇਹ, ਐਵੇਂ ਬਿਨਾਂ ਗੱਲ ਤੋਂ ਬਾਅਦ ਦਾ ਪਤੰਗੜ ਬਣਾਇਆ। ਜਾਓ ਕੀ ਕਰ ਲਓਗੇ ਤੁਸੀਂ, ਦਿਨੋਂ ਦਿਨ ਸਿਰ ਸਿਰ ਚੜ ਜਾਂਦੇ ਨੇ, ਮੈਂ ਤਾਂ ਉਰੀ ਡੇਗੂ ਲਾ ਲਓ ਜੋਰ ਜਿੱਥੇ ਲਾਉਣਾ ਬਣੇ ਨੇ। ਲੈ ਦੱਸ, ਇਹ ਤਾਂ ਮੁੱਲ ਲੜਾਈ ਲੈਣ ਨੂੰ ਫਿਰਦੀ ਹੈ। ਕੀ ਕਹਿੰਦੀ ਬੇਬੇ? ਕੁੜਾ ਇਹ ਤਾਂ ਲੜਾਈ ਮੁੱਲ ਲੈਣ ਨੂੰ ਫਿਰਦੀ ਹੈ, ਕਹਿੰਦੀ ਕਰ ਲਓ ਜਿਹੜਾ ਕੁਛ ਕਰਨਾ ਮੈਂ ਤਾਂ ਇੱਥੇ ਸਿੱਟੂ। ਮੈਨੂੰ ਬੇਬੇ ਪਹਿਲੀ ਪਤਾ ਸੀ ਵੀ ਇਹਦਾ ਦਿਮਾਗ ਖਰਾਬ ਹੈ, ਤਾਂ ਜਮੀ ਧੱਕਾ ਕਰਨ ਲੱਗ ਗਏ, ਹੱਦ ਹੀ ਹੋ ਗਈ ਇਹਨਾਂ ਕਣੀਓ। ਹੋਰ ਹੱਦ ਤਾਂ ਹੋ ਹੀ ਗਈ, ਕੋਈ ਨਹੀਂ ਇਹਦੀ ਸੱਸ ਸਿਆਣੀ ਹੈ, ਮੈਂ ਉਹਦੇ ਕੋਲੇ ਜਾ ਕੇ ਆਊਂ, ਉਹਨੂੰ ਕਹੂੰ ਵੀ ਮਾੜਾ ਮੋਟਾ ਇਹਨੂੰ ਸਮਝਾਓ। ਕੋਈ ਨਾ ਰਾਣੀ, ਲੜਾਈ ਤੋਂ ਪਾਸਾ ਹੀ ਵੱਟਣਾ ਆਪਾਂ। ਆਪਾਂ ਕਿਹੜਾ ਬੇਬੇ ਜਾਣ ਬੁੱਝ ਕੇ ਲੜਦੇ ਹਾਂ, ਆਪਾਂ ਨੂੰ ਮਜਬੂਰ ਕਰਦੀ ਆ ਲੜਨ ਵਾਸਤੇ ਇਹ।
ਇਹਦੇ ਦਿਮਾਗ 'ਚ ਆਏ ਹੈ ਨਾ ਵੀ ਮੇਰੇ ਘਰ ਵਾਲਾ ਹੌਲਦਾਰ ਲੱਗਿਆ, ਅਸੀਂ ਤਾਂ ਰੱਬ ਬਣ ਗਏ। ਕੋਈ ਗੱਲ ਨਹੀਂ, ਮੈਂ ਜਾਊਂਗੀ ਉਹਦੀ ਸੱਸ ਕੋਲ, ਅੱਜ ਮੈਂ ਚੱਕਦੀ ਨਹੀਂ, ਫਿਰ ਉਹ ਸੱਸ ਨੂੰ ਇਹ ਦਿਖਾ ਦੀ, ਨਾਲੇ ਪਤਾ ਲੱਗੂਗਾ। किधर चल पे? बेबे जे तो हूँ हौलदार की माँ को जाके आना वधिया मौका है, हूँ गए ने कि हौलदार तो हौलदार नहीं। अच्छा कोले जे तो कहना औखा हो जाता, चल फिर मैं जाके आनी हाँ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਹੈ? ਹਾਂ ਠੀਕ ਠਾਕ ਸਾਰੇ। ਹੋਰ ਤੂੰ ਸੁਣਾ? ਠੀਕ ਹੈ ਵਧੀਆ, ਹੋਰ ਸੁਣਾਓ ਤੁਸੀਂ? ਹੈ ਵਧੀਆ। ਆ ਜਾਓ ਬਹਿ ਜਾਓ। ਮਾੜੀ ਜੀ ਗੱਲ ਕਰਨੀ ਸੀ ਭੈਣ ਜੀ ਮੈਂ ਤੁਹਾਡੇ ਨਾਲ। ਕੋਈ ਨਾ ਦੱਸੋ, ਹੁਕਮ ਕਰੋ। ਨਾ ਨਾ ਹੁਕਮ ਤਾਂ ਕਾਹਦਾ ਭੈਣ ਜੀ, ਮੈਂ ਤਾਂ ਬੇਨਤੀ ਕਰਨੀ ਆਈ ਸੀ ਇੱਕ। ਹਾਂ ਹਾਂ ਦੱਸੋ। ਆ ਥੋੜੇ ਜਿਹੇ ਦਿਨਾਂ ਦੀ ਸੁਖਪਾਲ, ਸਾਡੇ ਬਾਹਰ 'ਚ ਕੂੜਾ ਸਿੱਟਿਆ ਹੁੰਦੀ ਹੈ, ਅਸੀਂ ਇਹਨੂੰ ਕਿਹਾ ਵੀ ਸੀ ਵੀ ਕੂੜਾ ਪਰੇ ਸਿੱਟ ਦਿਆ ਕਰ, ਪਰ ਇਹ ਹਟੀ ਨਹੀਂ। ਕੱਲ ਫੇਰ ਸਿੱਟਤਾ, ਮੈਂ ਇਹਨੂੰ ਪਿਆਰ ਨਾਲ ਵੀ ਸਮਝਾਇਆ, ਪਰ ਇਹ ਤਾਂ ਮੇਰੇ ਗਲੀ ਪੈ ਗਈ, ਕਹਿੰਦੀ ਮੈਂ ਤਾਂ ਇੱਥੇ ਸਿੱਟੂ, ਰੋਕ ਲਓ ਜਿਹੜੇ ਨੇ ਰੋਕਣਾ। ਅੱਛਾ ਭੈਣੇ, ਤੁਸੀਂ ਇੱਕ ਵਾਰੀ ਜਾ ਕੇ ਤਾਂ ਦੇਖੋ ਵੀ ਕਿੱਥੇ ਸਿੱਟਿਆ ਕੂੜਾ, ਜੇ ਤੁਸੀਂ ਕਹਿਤਾ ਵੀ ਅਸੀਂ ਗਲਤ ਹਾਂ ਫਿਰ ਅਸੀਂ ਮੰਨ ਲੱਗ ਗਏ, ਅਸੀਂ ਅੱਗੇ ਵਾਸਤੇ ਜਮ੍ਹਾਂ ਨਹੀਂ ਬੋਲਦੇ। ਚੱਲ ਜਾ ਕੇ ਤਾਂ ਕੀ ਦੇਖਣਾ, ਮੈਂ ਮੰਨਦੀ ਹਾਂ ਤੁਹਾਡੀ ਗੱਲ, ਮਾੜੀ ਗੱਲ ਹੈ ਇਹਦੀ। ਮੇਰੀ ਗੱਲ ਸੁਣੋ ਭੈਣ ਜੀ, ਮੈਂ ਕੋਈ ਲਾਂਭਾ ਨਹੀਂ ਲੈ ਕੇ ਆਈ, ਆਪਾਂ ਗਵਾਂਢ 'ਚ ਇਕੱਠਿਆਂ ਨੇ ਰਹਿਣਾ, ਆਪਾਂ ਬਗੈੜ ਥੋੜ੍ਹਾ ਪਾਉਣਾ ਹੈਗਾ। ਦੇਖ ਭੈਣੇ ਰਿਸ਼ਤੇਦਾਰ ਤਾਂ ਬਾਅਦ 'ਚ ਕੰਮ ਆਉਂਦਾ, ਸਾਰਿਆਂ ਤੋਂ ਪਹਿਲਾਂ ਤਾਂ ਆਂਢ ਗਵਾਂਢ ਹੀ ਕੰਮ ਆਉਂਦਾ। ਸਹੀ ਗੱਲ ਹੈ ਤੇਰੀ ਭੈਣੇ, ਕੋਈ ਗੱਲ ਨਹੀਂ ਮੈਂ ਸਮਝਾਉਂਗੀ ਇਹਨੂੰ। ਤੁਸੀਂ ਇੱਕ ਵਾਰੀ ਮੇਰੇ ਨਾਲ ਚੱਲ ਕੇ ਮੌਕਾ ਤਾਂ ਦੇਖ ਲਓ ਭੈਣ ਜੀ, ਮੌਕਾ ਦੇਖਿਆ ਚੰਗਾ ਹੁੰਦਾ। ਮੈਂ ਤੇਰੇ 'ਤੇ ਮਾਣ ਕਰਕੇ ਆਈ ਹਾਂ, ਮੈਂ ਰਾਣੀ ਨੂੰ ਵੀ ਕਹਿ ਕੇ ਆਈ ਹਾਂ ਵੀ ਮੈਂ ਜਾ ਕੇ ਆਉਂਦੇ ਹਾਂ ਭੈਣ ਜੀ ਕੋਲ, ਵੀ ਉਹਨਾਂ ਦਾ ਸੁਭਾਅ ਬਹੁਤ ਚੰਗਾ ਹੈਗਾ। ਕੋਈ ਨਹੀਂ ਭੈਣੇ, ਮੈਂ ਗਲਤ ਨੂੰ ਗਲਤ ਹੀ ਕਹੂੰਗੀ, ਚਾਹੇ ਮੇਰੀ ਨੂੰਹ ਹੈ। ਚਲੋ ਮੈਂ ਤੁਹਾਡੇ ਨਾਲ ਦੇਖ ਲੈਂਦੀ ਹਾਂ ਕੇਰਾਂ, ਚਲੋ ਆ ਜਾਓ। ਆ ਦੇਖ ਲਓ ਭੈਣ ਜੀ, ਲੈ ਕਮਾਲ ਹੋ ਗਈ, ਇਹ ਤਾਂ ਜਮੀ ਤੁਹਾਡੇ ਬਾਰ 'ਚ ਸਿੱਟਿਆ ਪਿਆ। ਤਾਂ ਹੀ ਤਾਂ ਮੈਂ ਤੁਹਾਨੂੰ ਦਿਖਾਉਣ ਆਈ ਹਾਂ, ਤੁਹਾਨੂੰ ਪਹਿਲਾਂ ਨਾ ਕਦੇ ਮੈਂ ਕਹਿਤੀ ਇਹ ਗੱਲ, ਤੁਹਾਡੇ ਕੰਮ ਵਾਲੀ ਸੀ ਉਹ ਵਿਚਾਰੀ ਪੜ੍ਹੇ ਸਿੱਟਦੀ ਕੂੜਾ, ਉਹਨੇ ਵਿਚਾਰੀ ਨੇ ਕਦੇ ਨਹੀਂ ਸਿੱਟਾ ਸੀ ਸਾਡੇ ਬਾਰ 'ਚ ਕੂੜਾ। ਹਾਂ ਹਾਂ ਮੈਨੂੰ ਪਤਾ ਹੈ, ਉਹ ਬਿਮਾਰ ਹੋ ਗਈ ਭੈਣੇ ਤਾਂ ਹਟ ਗਈ, ਹੁਣ ਕੇਰਾਂ ਤਾਂ ਭੈਣੇ ਇਹੀ ਕੰਮ ਧੰਦੇ ਕਰਦੀ ਹੁੰਦੀ ਹੈ ਰੋ ਪਿੱਟ ਕੇ, ਮੈਨੂੰ ਕੀ ਪਤਾ ਹੈ ਵੀ ਤੁਹਾਡੇ ਬਾਰ 'ਚ ਹੀ ਜੰਦ ਚਾੜੀ ਜਾਂਦੀ ਹੈ। ਕੋਈ ਨਾ ਮੈਂ ਕਰੂੰਗੀ ਗੱਲ, ਹੁਣ ਤਾਂ ਇਹ ਵਿਆਹ ਗਏ ਹੋਏ ਨੇ ਦੋਨੇ ਜੀ, ਕਿਸੇ ਪੁਲਿਸ ਵਾਲੇ ਮੁੰਡੇ ਦਾ ਵਿਆਹ ਸੀ। ਕੋਈ ਗੱਲ ਨਹੀਂ ਭੈਣ ਜੀ, ਸਹਿਜ ਮਤੇ ਕਰ ਲਈ ਗੱਲ, ਕੋਈ ਨਹੀਂ ਸਮਝਾ ਦੀ ਉਹਨੂੰ। ਚੰਗਾ ਸਮਝਾਉਂਗੀ। ਆਪਾਂ ਆਂਢ ਗਵਾਂਢ 'ਚ ਇਕੱਠੇ ਰਹਿਣਾ ਹੈ, ਆਪਾਂ ਵਿਗਿਆਨ ਨਹੀਂ ਪਾਉਣਾ ਭੈਣੇ। ਕੋਈ ਗੱਲ ਨਹੀਂ ਭੈਣ ਜੀ, ਮੈਂ ਕਰੂੰਗੀ ਗੱਲ, ਤੁਸੀਂ ਬੇਫਿਕਰ ਹੋ ਜਾਓ। ਠੀਕ ਹੈ, ਚਲ ਆ ਜਾ ਭੈਣ ਜੀ, ਚਾਹ ਪੀ ਕੇ ਜਾਈ। ਨਾ ਨਾ ਬਸ ਚਾਹ ਨੂੰ ਤਾਂ ਰਹਿਣ ਦੇ, ਫੇਰ ਆਉਂਗੀ। ਚੰਗਾ। ਕੀ ਬਣਿਆ ਬੇਬੇ ਫਿਰ? ਮੈਂ ਕਹਿਤਾ ਉਹਦੀ ਸੱਸ ਨੂੰ, ਦਿਖਾ ਤਾ ਮੌਕਾ, ਉਹ ਕਹਿੰਦੀ ਮੈਂ ਕਰੂੰਗੀ ਗੱਲ ਕੋਈ ਨਾ। ਚੱਲ ਕਰ ਲੈ ਵਧੀਆ। ਉਹਦੀ ਸੱਸ ਚੰਗੀ ਹੈ ਵਿਚਾਰੀ, ਉਹਨੇ ਆਪ ਹੀ ਕਹਿਤਾ ਦੇਖ ਕੇ, ਕਹਿੰਦੀ ਇਹ ਤਾਂ ਜਮੀ ਤੁਹਾਡੇ ਬਾਰ 'ਚ ਸਿੱਟਿਆ ਪਿਆ। ਵਧੀਆ ਹੋ ਗਿਆ ਬੇਬੇ, ਦਿਖਾ ਤਾ ਮੌਕਾ ਬੁਲਾ ਕੇ, ਪਤਾ ਲੱਗ ਗਿਆ ਵੀ ਮੇਰੀ ਨੂੰਹ ਇਹ ਜੱਜ ਕਰਦੀ ਹੈ, ਬਾਰ 'ਚ ਕੂੜਾ ਸਿੱਟਦੀ ਅਗਲੇ ਨੇ। ਹੋਰ ਹੋਰ
कूड़ा कदे चक्या नहीं, पता है नहीं भी कितने सिटना है। ब्याह वाला वधिया दी पई उन्हां दा पैसा बहुत लाया। पैसा तो फिर लाउणा ही थी, कल्ला कल्ला मुंडा थी अगले ते। सही गल है, कठ वाला जद थी। कठ भी होना ही थी का, सारा पुलिस महकमा तो उत्थे सी। हां हां, मुलाजम तेरे सारे। हां सच मेरी गल सुनो, जिहड़ी ब्लू जी सूट वाली थी, ऐनका ही वाली लंबी जी बुढ़ी मेरे कोले बैठी थी, वो कौन थी भला इन्हां दी? अच्छा अच्छा, वो डीएसपी साहब दे घर वाली तो हैगी जी, अमरीका तो आई है। अच्छा, मैं भी सोची जावा कोई बाहर नहीं लगती है। हां अमरीका ने, वो काफी चिर तो हुण डिप्टी साहब ने भी चले जाना है रिटायरमेंट लेके, अमरीके ही जाणगे भी। अच्छा, ऐ वो डीएसपी दी नौकरी छड़ देणगे फिर? ले होर, वो कहिंदे इत्थे की रख्या है, उत्थे जाके सैट हो जाएंगे कहिंदे, हुण पहला भी जांदे आउंदे रहिंदे ने। अच्छा ठीक है, होर घर वाली उधरली जम्मी पड़ी है, वो इधर जी नहीं लाउंदी, बस ये भी चलिया जाऊ हुण थोड़े महीने तक। अच्छा अच्छा, हरेक बंदे दा ना आपो आपदा हिसाब किताब हुंदा। ये तो है बेबे। सच सुखपाल मेरी गल सुन, मेरे को ना गुआढ़ियों की बुढ़ी आई सी बब्बी दी बेबे, तू उन्होंने बार च कूड़ा सिट के आनी हुई है, वो मैं कह आई सी, कहती मैं सुखपाल नूं कहा भी सी, कहती वो हटी नहीं, एवं किसी नूं पुत धमकी नहीं देंदे होंदे। अच्छा अच्छा, वो तेरे को लांबा लेके आ गए, कूड़ा मैं कितने डिग दी, उन्होंने वार कितने है, उन्हें मारते ने। कूड़ा तो पुत मैंने दिखा के लियाई है, कूड़ा तो उन्होंने बार च ही सीटिया पे है, तेनों की लोड़ है किसी के बार च कूड़ा सीटन की? अच्छा अच्छा, तेन सद के भी दिखाता कूड़ा, तेनू की पता बेबे भी कूड़ा हो मैं ही सीटे, हो सकता है आपके बार के कर लिया हो संपर्क, तेन दिखाने दी मारियां ने अइयां ही ने वो ना की कूड़े का चक्कर पै गया। मना चक्कर की पैना है, एवं मारते ने सस नूं, मैनू दबाउण फिर दियां ने ना, ऐ किवें दबा लैणगियां, उन्हां नूं पता नहीं आपां कौण है। मेरी गल सुण दस्सिया, जे अगले दे बार च आपां कूड़ा सीटांगे फिर तो अगला बोलूगा ही। लै मैं उन्हां दे बार के कूड़ा कौण डिग गया, उही मारदियां ने भकाई सस नूं। हां मेरी गल सुन सुखपाल, तू कूड़ा पुत उन्हां दे बार दे नेड़े तेड़े भी ना सिटिया कर, परां वग जा कर, तू गांह बथेरी जगह पई है। आहो कोई गल नहीं, चल तू माड़ा जिहा परां सिटिया कर, जे नजायज बोलणगियां फिर पुलिसी वाले करांगे। मैं रहन दे तू करेगा पुलिसी वाली, माड़ा मोटा पुत गुआंढ च बना के रखी नहीं हुंदी है। आहो इन्हां तां बणी खड़ी है हुण, तू चुप करके ना पुत कूड़ा परां सिटिया कर। आहो तेरे नाल तां मैं करूंगी गल, जिहड़ी तू लांबे दे जानी है साडे घरे, तैनूं मैं ही देखूंगी। सुखपाल पुत मैं गुरुद्वारे मत्था टेक आवां। कोई नहीं टेक बेबे। हाँ कोई नहीं टेक। हुण मौका है, मैं माड़ा जाके ना आवा, बुढ़ी करके आ बेइज्जती फुल बना के आऊं, तो मैं जानी हाँ। तुरपी लांबा देना की कराता फिर मेरा, ना तेरी सस तां लांबा देन गई थी भाजी मेरी सस कोले, वी उल्ट हो जाऊ सस। नहीं भैन जी, लांबा देने वाली तो कोई गल नहीं, तो ऊं बागी वैसे भी, चल आप सारी उम्र कट्ठे रहना, गमांड मत्था है भी मैं माड़ा जा कहा वा। रहना थी कट्ठे ने, जे कट्ठे रहना थी ना बूथा चक साडे घरे करन की गई थी, गई की करन थी, है तैने शुक्र मैं नहीं थी घरे जदों लांबा लेके गई थी, जे मैं हुंदी घरे दिंदी उहनू पता मार दे बूथे ते चक के बागी बूथा साडे घरे। भैन जी माड़ी जी अकल नाल गल कर, मूंह संभाल के गल करी नहीं, तेरी मावा वर्गी है बनी है मूंह संभाल दी, वड्डी आई है सोडे वर्गे ना, मैं ई गल करदी हुन्नी आ। असि भी फिर तेरे वर्गे नाल ही गल करदे हुन्ने आ। बनिया करन दी मेरे नाल जमान लड़ाउण दी कोशिश ना करी, ए तैनूं मैं दसदा कि ते कहदे मेरे घरे खड़ी है, मैनूं कोई डर नहीं हैगा। तू भी नहीं वहम च रह जी भी तू हौलदार नहीं, मैनूं घरे आके कुट देगी। खड़ जा नहीं तू, मेरे मुंह नाल बाड़ी जवान जी लड़ाउनी है। हां हां हाली मैं बे मार तो नहीं बेबे, घरे आके कुट जा। हां खड़ जा नहीं, छुड़ा दे नहीं, नहीं छुड़ा दे बेबे, खड़ जा छुड़ा दे बेबे, नहीं घरे बनिया ओदी घरे आके कुट दी है। हुण समझा दी सोनी बुढ़ी नूं, जे साडे घरे वर्गी ना लत्तां तोड़ दूं बाली हरामण दियां, हंकारी होई तां चंबड़ी होई ना होवे जे आवां देवा पता कुट गई मैनूं आके, हंकारी होई, हंकारी होई तां हुंदी है गमांड नूं। की हो गया रानी, की हो गया?
ਉਸੀ ਬੇਬੇ ਹੌਲਦਾਰ ਨਹੀਂ ਘਰੇ ਆ ਕੇ ਬੋਲਣ ਲੱਗ ਗਈ। ਜੇ ਮੈਂ ਕੁਝ ਬੋਲੀ ਤਾਂ ਮੈਨੂੰ ਚੱਪਲਾਂ ਨਾਲ ਕੁੱਟਣ ਲੱਗ ਗਈ। ਐਡੀ ਅਹੰਕਾਰੀ ਹੋਈ ਆ, ਕਹਿੰਦੀ ਉਹਦੀ ਬੁੜੀ ਆਈ ਆ ਸਾਡੇ ਘਰੇ ਦੇਖ ਲਈ, ਫਿਰ ਕਹਿੰਦੀ ਉਹਨੂੰ ਵੀ ਆਈ ਪੰਨੂਗੀ। ਅੱਗੇ ਤੇਰੀ ਸੱਸ ਕਿਉਂ ਘਰੇ ਸਾਡੇ ਲਾਂਬਾ ਲੈ ਕੇ ਗਈ, ਹੁਣ ਆਉਣ ਤੇ ਤੁਹਾਡੀ ਬੁੜੀ ਨੂੰ ਕਹਿੰਦੀ ਲੱਤਾਂ ਤੋੜੂ ਉਹਦੀਆਂ। ਚੁੱਪ ਕਰ ਚੁੱਪ ਕਰ, ਐਡੀ ਅਹੰਕਾਰੀ ਧੀਮੀਏ, ਕਮਾਰ ਹੋ ਗਈ ਲੈ ਉਹਦੀ, ਹੁਣ ਤਾਂ ਪਾਣੀ ਜਮਾ ਸਿਰ ਉੱਤੋਂ ਦੀ ਲੰਘ ਗਿਆ। ਬਸ ਚੁੱਪ ਕਰ ਜਾ, ਲੈ ਮਖੌਲੀ ਬਣਾ ਰੱਖਿਆ ਕੁੜੇ ਇਹਨੇ ਤਾਂ। ਚੱਲ ਆਪਾਂ ਜੀਤੋ ਪ੍ਰਧਾਨ ਕੋਲੇ ਚੱਲ ਕੇ ਆਉਂਦੇ ਹਾਂ, ਆ ਜਾ ਹੋ ਖੜੀ, ਚੱਲ ਮੇਰੇ ਨਾਲ ਪਾ ਚੱਪਲਾਂ। ਹੱਥ ਕਰੀ ਜਾਂਦੀ ਆ ਜਮੀ, ਘਰੇ ਆ ਕੀ ਕੁੱਟ ਗਈ ਲੈ ਕਾਰੀ ਹੋਈ, ਰੱਬ ਦੇ ਆਦ ਨਹੀਂ ਵੀਰੇ ਇਹਦੇ ਤਾਂ ਕਾਰੀ ਪਈ ਹੈ ਬਾਲੀ। ਇਹ ਤਾਂ ਬਹੁਤ ਜ਼ਿਆਦਾ ਧੱਕਾ ਕਰਿਆ ਤੁਹਾਡੇ ਨਾਲ ਉਹਨੇ, ਜੇ ਹੌਲਦਾਰ ਦੇ ਘਰ ਵਾਲੀ ਹੈ ਫਿਰ ਵਧੀਕਿਆਂ ਤਾਂ ਨਹੀਂ ਕਰਨੀਆਂ ਉਹਨੇ ਲੋਕਾਂ ਨਾਲ। ਹੋਰ ਭੈਣ ਜੀ, ਅੱਜ ਤਾਂ ਬਹੁਤ ਟਾਲਾ ਵੱਟਿਆ ਲੜਾਈ ਤੋਂ, ਉਹਨੇ ਤਾਂ ਹੱਦ ਹੀ ਕਰਤੀ, ਫਿਰ ਘਰੇ ਆ ਕੇ ਕੁੱਟਣ ਲੱਗ ਗਈ। ਹੋਰ ਪ੍ਰਧਾਨ ਜੀ, ਪਹਿਲਾਂ ਤਾਂ ਸਾਡੇ ਕੂੜਾ ਸਿੱਟ ਦਿੱਤੀ ਬਾਹਰ 'ਚ ਧੱਕੇ ਨਾਲ, ਜੇ ਅਸੀਂ ਕਿਹਾ ਤਾਂ ਸਾਡੇ ਘਰੇ ਆ ਕੇ ਕੁੱਟਣ ਲੱਗ ਗਈ, ਕੱਲ ਨੂੰ ਸਾਨੂੰ ਘਰੋਂ ਕੱਢੂਗੀ ਇਹ। ਐਂ ਕਿਵੇਂ ਘਰੋਂ ਕੱਢੂ, ਅਨੇਰ ਕਰਜੀ ਵਿੱਚੀ ਹੈ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ। ਆਖਰ ਮੈਂ ਮਹਿਲਾ ਮੰਡਲ ਦੀ ਪ੍ਰਧਾਨ ਹਾਂ, ਤੁਹਾਡੇ ਤੋਂ ਮਾਫ਼ੀ ਮੰਗ ਕੇ ਖੜਾ ਚੜਾਉਣਾ ਪਊ ਇਹਨੂੰ। ਚਲੋ ਮੇਰੇ ਨਾਲ, SSP ਦੇ ਪੇਸ਼ ਹੋਈਏ, ਦਿੰਦੇ ਹਾਂ ਦਰਖਾਸਤ ਇਹਤੇ। ਠੀਕ ਹੈ ਜੀ, ਫਿਰ ਐਂ ਦੇਖ ਲਓ। ਚਲੋ ਫਿਰ। ਤੈਨੂੰ ਫੋਨ ਆਇਆ ਜੀ? ਹਾਂ ਫੋਨ ਆਇਆ, ਅਤੇ SSP ਦਾ ਰੀਡਰ ਕਹਿੰਦਾ ਵੀ ਤੁਹਾਡੇ ਘਰ ਵਾਲੀ ਅਤੇ ਤੁਹਾਡੇ ਗੁਆਂਢ 'ਚੋਂ ਬੁੜੀਆਂ ਨੇ ਦਰਖਾਸਤ ਦਿੱਤੀ ਹੈ, ਅਜਮੇਰ ਕੌਰ ਨੇ ਅਤੇ ਰਣਜੀਤ ਕੌਰ ਰਾਣੀ ਨੇ, ਕੱਲ੍ਹ ਨੂੰ 11 ਵਜੇ ਸੱਦਿਆ। ਮੈਂ ਬਥੇਰਾ ਕਿਹਾ ਤੀ ਵੀ ਨਾ ਹਟ ਜਾ ਪੁੱਤ, ਹਟ ਜਾ ਸੁਖਪਾਲ, ਹਟੀ ਨਹੀਂ। ਇਹਨਾਂ ਨੇ ਜ਼ਰੂਰ ਕਿਸੇ ਨੇ ਉਂਗਲ ਲਾਈ ਹੈ, ਨਹੀਂ ਇੰਨੇ ਜੋਗੀਆਂ ਹੈ ਨਹੀਂ ਤੀ ਇਹ SSP ਦੇ ਪੇਸ਼ ਹੋਣ ਵਾਲੀਆਂ। ਨਾ ਤੁਸੀਂ ਪੁੱਛਣਾ ਤਾਂ ਹੈਗਾ ਤੇ ਰੀਡਰ ਨੂੰ ਵੀ ਇਹਨਾਂ ਦੇ ਨਾਲ ਕੌਣ ਆਇਆ ਤੀ। ਹਾਂ ਮੈਂ ਹੁਣੇ ਪੁੱਛਦਾ, ਠਹਿਰ ਜਾ। ਹੈਲੋ, ਹਾਂ ਰੀਡਰ ਸਾਹਿਬ। ਹਾਂ ਇਹਨੂੰ ਐਂ ਕਹੋ ਜਿਹੜੀ ਉਹਨਾਂ ਨੇ ਦਰਖਾਸਤ ਦਿੱਤੀ ਹੈ ਵੀ ਵਟਸਐਪ 'ਤੇ ਸਾਨੂੰ ਹੁਣੇ ਭੇਜ ਦਿਓ। ਤੂੰ ਚੁੱਪ ਕਰ। ਹਾਂਜੀ ਹਾਂਜੀ। ਹਾਂ ਰੀਡਰ ਸਾਹਿਬ, ਇੱਕ ਗੱਲ ਪੁੱਛਣੀ ਸੀ। ਆ ਨਾਲ ਦੇ ਪਿੰਡ ਵਾਲੀ ਜੀਤੋ ਨਹੀਂ ਹੈਗੀ ਪ੍ਰਧਾਨ, ਮਹਿਲਾ ਮੰਡਲ ਦੀ ਪ੍ਰਧਾਨ ਹੈ ਉਹ, ਸਾਰਾ ਕੰਮ ਉਹਦਾ। ਅੱਛਾ, ਉਹਨੇ ਕਰਾਇਆ ਇਹ? ਹਾਂ ਮੈਂ ਕਰਦਾ ਉਹਦੇ ਨਾਲ ਤਾਂ ਗੱਲ, ਵੀ ਜਦੋਂ ਕੰਮ ਹੁੰਦਾ ਉਹ ਤਾਂ ਸਾਨੂੰ ਚੱਕ ਕੇ ਫੋਨ ਲਾ ਦਿੰਦੀ ਹੈ। ਹੁਣ ਕਰਦਾ ਮੈਂ ਉਹਦੀ ਕੰਡ ਝੜ ਜਾ ਕੇ ਘਰੇ। ਹੋਰ ਨਾ ਪੰਗਾ ਪਾ ਲਈ, ਜਿਹੜੀ ਬਣੀ ਆ ਪਹਿਲਾਂ ਉਹ ਤਾਂ ਨਿਬੇੜ ਲਾ। ਨਹੀਂ ਬੇਬੇ, ਮੈਨੂੰ ਗੁੱਸਾ ਬਹੁਤ ਚੜਿਆ ਪਿਆ ਉੱਥੇ, ਮੈਂ ਕਰਦਾ ਉਹਦੇ ਨਾਲ ਗੱਲ। ਹਾਂ ਹਾਂ ਕਰੋ ਉਹਦੇ ਨਾਲ ਗੱਲ, ਉਹਦੀ ਹਿੰਮਤ ਕਿਵੇਂ ਹੋਈ ਇਹ ਕੰਮ ਕਰਨ ਦੀ? ਲੱਗਦਾ ਸੁਖਪਾਲ ਤੂੰ ਜੱਸੇ ਦਾ ਨੁਕਸਾਨ ਕਰਾਵੇਂਗੀ, ਇਹ ਮੈਂ ਤੈਨੂੰ ਦੱਸਦਾ। ਬਸ ਬੇਬੇ ਨੂੰ ਤਾਂ ਸਾਡੇ ਉਲਟੀ ਚੱਲਣਾ ਹੁੰਦਾ ਹਮੇਸ਼ਾ। ਦੱਸੋ ਹੌਲਦਾਰ ਸਾਹਿਬ ਕਿਵੇਂ ਆਉਣੇ ਹੋਏ? ਤੈਨੂੰ ਕਿਹੜਾ ਪਤਾ ਨਹੀਂ ਪ੍ਰਧਾਨ, ਸਾਡੇ ਤੇ SSP ਦੇ ਦਰਖਾਸਤਾਂ ਦਬਾਉਂਦੀ ਫਿਰਦੀ ਹੈ ਤੂੰ। ਮੇਰੀ ਗੱਲ ਸੁਣ ਲੈ ਹੌਲਦਾਰ ਸਾਹਿਬ, ਮੇਰੀ ਪਾਰਟੀ ਨੇ ਮੈਨੂੰ ਮਹਿਲਾ ਮੰਡਲ ਦੀ ਪ੍ਰਧਾਨ ਬਣਾਇਆ, ਔਰਤਾਂ ਦੇ ਹੱਕ 'ਚ ਤਾਂ ਮੈਨੂੰ ਖੜਨਾ ਹੀ ਪਊ ਜਿੰਨਾ 'ਤੇ ਜ਼ੁਲਮ ਹੁੰਦਾ। ਨਾ ਜ਼ੁਲਮ ਹੋਣ ਨੂੰ ਕੀ, ਮੇਰੇ ਘਰ ਵਾਲੀ ਨੇ ਉਹਨਾਂ 'ਤੇ ਕੋਈ ਗੋਲਾ ਸਿੱਟਤਾ, ਆਖਿਰ ਮੇਰੇ ਘਰ ਵਾਲੀ ਵੀ ਔਰਤ ਹੈ। ਮੇਰੀ ਗੱਲ ਸੁਣ ਹੌਲਦਾਰ ਸਾਹਿਬ, ਤੇਰੇ ਘਰ ਵਾਲੀ ਉਹਨਾਂ ਨਾਲ ਧੱਕਾ ਕਰਦੀ ਸੀ, ਉਹਨਾਂ ਦੇ ਬਾਰ 'ਚ ਜਾਣ ਕੇ ਕੂੜਾ ਸਿੱਟਦੀ ਸੀ, ਉੱਤੋਂ ਉਹਨਾਂ ਦੀ ਨੂੰਹ ਕੁੱਟਤੀ, ਮੈਨੂੰ ਤਾਂ ਫਿਰ ਉਹਨਾਂ ਨਾਲ ਤੁਰਨਾ ਹੀ ਪਿਆ। ਅੱਗੇ ਤੁਰਨਾ ਪਿਆ, ਜੋ ਸਾਡੇ ਤਾਂ ਹੀ ਕੰਮ ਹੁੰਦਾ ਉਹ ਤਾਂ ਬੜੇ ਫੋਨ ਖੜਕਾਉਣੇ ਉਹਨੇ ਥਾਣੇ 'ਚ। ਮੈਂ SHO ਨੂੰ ਫੋਨ ਕਰਦੀ ਹਾਂ ਸਿੱਧਾ, ਦੱਸ ਤੈਨੂੰ ਕਦੋਂ ਫੋਨ ਕਰਿਆ, ਕਦੋਂ ਫੋਨ ਕਰਿਆ ਤੈਨੂੰ? ਮਹਿਕਮਾ ਤਾਂ ਸਾਡਾ ਹੀ ਹੈ। ਮਹਿਕਮਾ ਤੁਹਾਡਾ ਹੈ? ਬੈ ਲੈ ਲਿਆ ਤਾਂ ਮਹਿਕਮਾ ਮਾਰਦਾ ਗੱਲਾਂ। ਜ਼ਿਆਦਾ ਬਕਵਾਸ ਕਰਨ ਦੀ ਲੋੜ ਨਹੀਂ, ਮੈਂ ਆਈ ਨਹੀਂ ਦੇਖਣਾ ਵੀ ਬੰਦਾ ਇੱਕ ਜਨਾਨੀ ਹੈ ਮੂਹਰੋਂ। ਕੀ ਕਰਦੇ ਨਾ ਤੂੰ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਘਰੇ ਆ ਕੇ ਧਮਕੇ ਦੇਣ ਦੀ, ਜਦੋਂ ਮੈਂ ਹੋਰ ਔਰਤਾਂ ਪਿੱਛੇ ਖੜ ਸਕਦੀ ਹਾਂ? ਤੂੰ ਤਾਂ ਸੋਚ ਵੀ ਨਹੀਂ ਸਕਦਾ ਵੀ ਮੈਂ ਆਪਦੇ ਪਿੱਛੇ ਕੀ ਕਰੂੰ ਤੇਰੇ ਨਾਲ। ਬਾਲੀ ਬਦਤਮੀਜੀ ਜੀ ਨਾ ਕਰ ਮੇਰੇ ਨਾਲ, ਇਹਦਾ ਨਤੀਜਾ ਭੁਗਤਣਾ ਪਊਗਾ ਤੈਨੂੰ, ਦੇਖੀ ਤੇਰੇ ਨਾਲ ਬਣਦਾ ਕੀ ਹੈ। ਨਿਕਲ ਜਾ ਮੇਰੇ ਘਰੋਂ, ਕਰ ਲਿਓ ਜਿਹੜਾ ਕੁਛ ਹੁੰਦਾ, ਡੰਡੀ ਲਾ ਕੇ ਇੱਥੋਂ। ਦੱਸੂ ਤੈਨੂੰ ਮੈਂ ਕੀ ਕਰਦੀ ਹਾਂ, ਬਣਿਆ ਕੀ ਫਿਰਦਾ ਆਪਦੇ ਆਪ ਨੂੰ। ਕਮਾਲ ਕਰਤੀ ਪ੍ਰਧਾਨ ਸਾਹਿਬ, ਤੁਸੀਂ ਤਾਂ ਸਸਪੈਂਡ ਕਰਾਤਾ ਤੁਸੀਂ ਤਾਂ ਹੌਲਦਾਰ ਨੂੰ। ਨੌਕਰੀ ਤਾਂ ਲਾਉਣਾ ਹੀ ਪੈਣਾ ਸੀ SSP ਨੂੰ, ਜਦੋਂ ਮੈਂ 150 ਬੁੜੀ ਉਹਦੇ ਬਾਹਰ ਅੱਗੇ ਧਰਨਾ ਦੇ ਕੇ ਬਿਠਾਤੀ, ਇਹ ਤਾਂ ਮੈਨੂੰ ਉਹੀ ਸਮਝਦਾ ਸੀ।
इनू मेरी पवरदान दाजा नहीं सी। आपदे आप ही पैर कहाड़ा मार लिया ने। पुलिस की वर्दी पाके बंदे नू हकारना नहीं चाहिए। हकार ते रब दा बैर हुंदा। हौलदार नहीं दा कमांड भी टुट जू हुण। हां सही गल राणी तेरी। करवा के हटे ना वही कम। तू तो हौलदार कादा बन गया। तू तो हकारी वाला कर गया। तू तो करना ही करना थी। नाल सुखपाल भी करती थी। मैं सानू बहुत बारी समझाने की कोशिश करी भी भाई तुसी जमीन नाल जुड़े रहो। तुसी समझे नहीं। किसी नू कमजोर नहीं समझना चाहिंदा। देख ला फिर अगले ने सस्पेंड करा के रखता। गल तेरी सही है बेबे। मैं हंकार वाला करन लग गया थी। पुलिस की वर्दी पा के मैं आपदे आप नू रब समझन लग गया थी। फिर हंकार तो तोड़ना ही थी रब ने मेरा। गलती मेरी हो बेबे। कसूर तो बेबे च सारा मेरा है। मैं भी रब नू भुल गई थी। जदों लोग मैनू हौलदार नहीं कहन लग गए थे। जदों तक यह खेती करता थी उदों तक का दिमाग मेरा टिकाने थी। जदों ही पुलिस लग गया मेरा दिमाग खराब हो गया। कोई गल नहीं सुपाल। बस हुण टिकाने ते लिया था दिमाग परमात्मा ने अपना। हुण तो दिसी जांदा फिर वाही करनी पऊगी। राजीनामा तो वो बुढ़ी करती नहीं। बहुत अड़ब बुढ़ी है। राजीनामा नहीं करती वो मेरे नाल। फिर हुण खेती तो पुत करनी पऊगी। हाँ तो करनी पऊगी बीबी। आउनी है एक मिनट। ले खड़ के रख। साइकिल अंदर कर लो। ਵਰਦੀ ਪਾਈ ਬੇਬੇ ਦੇ ਵਧਾਈਆਂ ਤੈਨੂੰ ਸੁਪਾਲ। ਮੈਂ ਬਹਾਲ ਹੋ ਗਿਆ ਹੈ ਸੱਚੀ। ਹਾਂ ਵਧਾਈਆਂ ਬੇਬੇ। ਵਧਾਈਆਂ ਪਤਾ ਸੁਖਰਾ ਪਰਮਾਤਮਾ ਦਾ। ਹਾਂ ਬੇਬੇ ਤੁਸੀਂ ਬਰਫੀ ਦਾ ਡੱਬਾ ਫੜ ਲੈਂਦੇ ਹੁੰਦੇ ਗਿਆਨੀ ਕੇ ਮੂੰਹ ਮਿੱਠਾ ਤਾਂ ਕਰਾ ਦੇ। ਮੈਂ ਤਾਂ ਭੁੱਲ ਹੀ ਗਿਆ ਚਾਚਾ ਚ। ਚੱਲ ਤੁਸੀਂ ਬੈਠੇ ਰੇ ਮੈਂ ਗੁੜ ਲੈ ਕੇ ਆਉਣੀ ਆ। ਲਿਆ ਆ ਜਾ ਕੀਰਤ। ਅੱਜ ਵੀ ਨਹੀਂ ਆਇਆ ਮਿਸਤਰੀ ਤਾਂ ਪਤਾ ਨਹੀਂ ਕਿੰਨਾ ਕੁ ਕੰਮ ਰਹਿੰਦਾ ਉੱਧਰ। ਕੀ ਪਤਾ ਬੇਬੇ ਆਏ ਸੀ ਵੀ ਕਣਕਾਂ ਤੋਂ ਪਹਿਲਾਂ ਨਿਬੜ ਜੂ ਫਰਸ਼ਾਂ ਦਾ ਸਮਾਨ ਸਮੂਨ ਧਰ ਲਾਂਗੇ ਸਾਫ਼ ਸਫਾਈ ਹੋ ਜੂ ਸਾਰੇ ਘਰ ਦੀ। ਹੋਰ ਬਾਲਾ ਖਲਿਆਰਾ ਪਾਰਖ ਹੈ ਤਾਂ ਨਿਬੇੜਨ ਚ ਹੀ ਨਹੀਂ ਆਉਂਦਾ ਹੈਗਾ। ਕਹਿੰਦਾ ਤੇ ਕਿ ਉਹਨਾਂ ਦੀ ਛੱਤ ਪੈ ਜੂਗੀ ਫਿਰ ਆ ਜੂੰਗਾ। ਕਈ ਦਿਨ ਹੋ ਗਏ। ਕੀ ਪਤਾ ਕਈ ਦਿਨ ਹੋ ਗਏ ਛੱਤ ਕਿੱਦੇ ਪਊਗੀ ਕਿੱਦੇ ਨਾ।
हूँ सातों की गलती होगी सुखपाल। गलती कोई नहीं हुई ताई जी, मैं तो थोड़ा धन्यवाद करना आई हाँ। मैंने तो इन्होंने दसिया है, तुम दोनों ने तो प्रधान ने राजीनामा लिख के दिता है, तो यह बहाल हुए ने। हाँ पुत, असं एडा नुकसान भी नहीं करवाना चाहते सी जस्से का, जदों खेत में जाता बेचारा कख वढ़न, सानू बहुत तरस आता वो। मैं सोचती भी किड्डी टौर होंगी थी जस्से की, वर्दी पा के गड्डी जाता जदों, ता करके असी फिर प्रधान नाल गल करी। भैन जी गलतियां इंसाना तो हो ही जांदियां ने, आपां जस्से नूं माफ करके बहाल कराइए नौकरी ते, मैनूं तां बेचारे ते बला ही तरस जांदा। ओहो मेरी कड़ा दुश्मनी है जस्से ते सुखपाल नाल। कोई गल नहीं, आपां तां जस्से ते सुखपाल नूं अकल सिखाउणी चाहुंदे सी बस, आपां कह के SSP नूं बहाल करा दांगे। हाँ प्रधान जी ये काम करिए आपां। कोई ना कोई ना, मैं अज ही फोन कर दिंदी हां, करा दांगे बहाल आपां। ਐਵੇਂ ਖਾਮ ਖਾ ਗੱਲ ਵੱਧ ਗਈ ਸੀ ਭੈਣ ਜੀ, ਅਸੀਂ ਗੱਲ ਵਧਾਉਣਾ ਨਹੀਂ ਚਾਹੁੰਦੇ ਸੀ। ਸਭ ਮੇਰੀ ਗਲਤੀਆਂ ਤੇ ਭੈਣੇ, ਮੈਂ ਹੰਕਾਰ ਕਰਨ ਲੱਗ ਗਈ ਤੀ ਜਾਂਦੀ ਨੌਕਰੀ ਮੇਰੀ ਤੇ ਇਹਨੂੰ, ਮੈਂ ਹੁਣ ਜ਼ਿੰਦਗੀ 'ਚ ਕਦੇ ਹੰਕਾਰ ਨਹੀਂ ਕਰਦੀ, ਨਾਲੇ ਹੁਣ ਮੈਂ ਸਾਰਿਆਂ ਦਾ ਇੱਜ਼ਤਮਾਨ ਕਰਿਆ ਕਰੂੰਗੀ। ਇਹਨਾਂ ਨੇ ਵੀ ਸਹੁੰ ਖਾ ਲਈ, ਇਹ ਆਪਦੀ ਡਿਊਟੀ ਪੂਰੀ ਇਮਾਨਦਾਰੀ ਨਾਲ ਨਿਭਾਉਣਗੇ, ਕਿਸੇ ਤੋਂ ਵੀ ਰਿਸ਼ਵਤ ਦਾ ਪੈਸਾ ਨਹੀਂ ਲੈਣਗੇ। ਚੱਲ ਵਧੀਆ ਗੱਲ ਹੈ ਪੁੱਤ, ਅਸੀਂ ਤਾਂ ਤੇਰਾ ਮੂੰਹ ਜਿਹਾ ਦੇਖ ਕੇ ਘਬਰਾ ਹੀ ਗਈਆਂ ਧੀਆਂ, ਵੀ ਸਾਡੇ ਘਰੇ ਗੁੱਸੇ ਦੇ ਨਾਲ ਵੜੀ ਹੈ, ਸਾਡੇ ਗੱਲ ਪਊ। ना ना ताई, गुस्सा तो मैंने आपदे आप ते आ रहा सी, भी मेरे मां प्यो ने तो मैंने ऐ समझाया थी भी पुत रब नु याद रखना हमेशा, पर मैं हौलदार दे घर वाली बन के रब नु भुल गई थी। मैं तो ताई वो सोचती आँदी थी, मैंने तो आपदे आप ते गुस्सा आई जाता थी, ता करके ताई मेरा मुँह ऐ बने होया थी। आ जाओ कोई ना घबराओ ना, मैं तो ताई हरा धन्यवाद करना आई हाँ। अच्छा असी भी आखिया, मैं बैठी बैठी किधर भग गई। तो होर मैं जस्से नु कहा भी उधर देखिए भैन जी के घरे। हाँ भैन जी कोई ना, ये तो चंगी गल्लां करी जांदी थी साढ़े नाल सुखपाल। हुण तां ताई चंगी गल्लां ही करांगे असीं, वधिया हो गया। मैं तां कहना जिहड़ा साढ़े नाल आ कुछ वापर गया। बस ताई मेरे च वो चंगा इंसान जिहड़ा किते ना किते सुत्ता पिया सी, वो जाग पिया, हुण मैं प्रण कर लिया, हुण आपदी ड्यूटी मैं पूरी तनदेही नाल ते इमानदारी नाल करूँगा। बस मैं तां लोकां नूं हुण इही सिख्या दिया करूँगा भी जे रब सानूं तरक्कियां बख्शदा है तां कदे वी पैर ना छड्डो, क्योंकि हंकार ते रब दा तां हमेशा बैर ही हुंदा है। बहुत वधिया गल है पुत, कहिंदे तां हुंदे ने जे सवेर दा भुल्लिया अथण नूं घरे आ जे उहनूं भुल्लिया नहीं कहिंदे। बाकी भाई तेरी माँ हमेशा जमीन नाल जुड़ी रही, इहदियां दुआवां ने साथ दित्ता सोडा। बस हुण सब कुछ ठीक हो गया, मैनूं तां बहुत खुशी है भाई। सही गल है ताई, चल चलिए फिर। ना ना जांदे क्यों, हौलदार साहब चाह पी के जायो। चल जरूर पीवांगे तां चाह फिर। होर बह जा हौलदार नहीं है। गुड़ वाली बना ली भेने, गुड़ वाली वाली पसंद है सुखपाल। हाँ जी सत श्री अकाल, सलाम आदाब नमस्कार, तुसी जुड़े हो पेंडू विरसा दे नाल। हुण वारी है तुहाडी, तारिक तारी, जंटी जबंदा, गुरप्रीत मनीला, परमजीत सिंह सहौली नाभा, गुरजीत सिंह परमार बपियाणा, सकौर सुखी ढिल्लों, अर्चना गर्ग, परविंदर कौर, बलकरण सिंह हीर, पाल खहरा, गुरप्रीत कौर मान, जस चट्ठा, आसिफ परवेज, मनदीप दीप, गुरजीत चहल, मनदीप सेखू, रेखा राणी, भुपिंदर कौर ते इंद्रजीत कौर फफड़े भाई के। शुक्रिया जी, मेहरबानी जिहड़ा तुसी एप्रीशिएट कर रहे हो, इस तरह प्यार बनाई रखियो ते करदे रहो सोहणे सोहणे कमेंट, शुक्रिया जी। वीडियो वधिया लगी तो शेयर जरूर करिया करो। रब राखा।